ਹੜ੍ਹਾਂ ਦਾ ਖਤਰਾ ਅਜੇ ਪੂਰੀ ਤਰ੍ਹਾਂ ਟਲਿਆ ਨਹੀਂ। ਬਿਆਸ ਦਰਿਆ ਨੂੰ ਇਹ ਢਾਹ ਲੱਗੀ ਹੋਈ ਹੈ। ਅੱਜ 30 ਅਗਸਤ ਦੀ ਇਹ ਵੀਡੀਓ ਹੈ ਜਿੱਥੇ ਲੋਕ ਸਵੇਰ ਤੋਂ ਹੀ ਬੰਨ ਨੂੰ ਬਚਾਉਣ ਲਈ ਡਟੇ ਹੋਏ ਨੇ। ਸੰਤ ਸੁਖਜੀਤ ਸਿੰਘ ਜੀ ਵੀ ਇੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਮੌਕਾ ਦੇਖਿਆ ਹੈ। ਇਹ ਜੋ ਜਿੱਥੇ ਢਾਹ ਲੱਗ ਰਹੀ ਹੈ, ਇਹ ਪਿੰਡ ਜੋ ਗੋਇੰਦਵਾਲ ਸਾਹਿਬ ਵਾਲਾ ਪੁਲ ਹੈ, ਉੱਥੋਂ ਅਪ ਸਟਰੀਮ ਨੂੰ ਜੋ ਅੱਧਾ ਕਿਲੋਮੀਟਰ ਅੱਗੇ ਜਾ ਕੇ ਅੰਮ੍ਰਿਤਪੁਰ ਪਿੰਡ ਹੈ, ਉਹਦੇ ਨੇੜੇ ਇਹ ਢਾਹ ਲੱਗੀ ਹੋਈ ਹੈ ਜਿੱਥੇ ਲੋਕ ਬੰਨ ਨੂੰ ਬਚਾਉਣ ਲਈ ਲੱਗੇ ਹੋਏ ਨੇ। ਰਾਜੇਵਾਲ ਪਿੰਡ ਨਜ਼ਦੀਕ ਪੈਂਦਾ ਹੈ, ਅੰਮ੍ਰਿਤਪੁਰ ਪਿੰਡ ਨਜ਼ਦੀਕ ਪੈਂਦਾ ਹੈ। ਇਹ ਇਲਾਕਾ ਤਾਂ ਸੁਲਤਾਨਪੁਰ ਲੋਧੀ ਤਹਿਸੀਲ ਦਾ ਹੈ ਅਤੇ ਗੋਇੰਦਵਾਲ ਸਾਹਿਬ ਵਾਲਾ ਜੋ ਪੁਲ ਹੈ ਉਹਦੇ ਅਪ ਸਟਰੀਮ ਨੂੰ ਥੱਲੇ ਜਾ ਕੇ ਇੱਥੇ ਢਾਹ ਲੱਗੀ ਹੈ। ਤੁਸੀਂ ਦੇਖ ਰਹੇ ਹੋ ਲੋਕਾਂ ਨੇ ਸਫੈਦੇ ਰੁੱਖ ਵੱਢ ਕੇ ਹੋਰ ਓੜ ਪੋੜ ਕਰ ਰਹੇ ਨੇ। ਮਸ਼ੀਨ ਵੀ ਲੱਗੀ ਹੋਈ ਹੈ ਇੱਥੇ ਤਾਂ ਕਿ ਬੰਨ ਨੂੰ ਢਾਹ ਲੱਗਣ ਤੋਂ ਬਚਾਇਆ ਜਾ ਸਕੇ। ਸੋ ਇਹ ਜ਼ਰੂਰੀ ਵੀ ਹੈ ਕਿਉਂਕਿ ਜਦੋਂ ਪਾਣੀ ਉੱਤਰ ਰਿਹਾ ਹੈ ਤਾਂ ਉੱਤਰਦਾ ਹੋਇਆ ਪਾਣੀ ਦਾ ਵਹਾਅ ਅਜੇ ਤੇਜ਼ ਹੀ ਹੈ ਅਤੇ ਉਹ ਥੱਲੇ ਬੰਨ ਨੂੰ ਖੋਰਾ ਪਾ ਰਿਹਾ ਹੈ। ਇਸ ਲਈ ਬੰਨਾਂ 'ਤੇ ਅਜੇ ਵੀ ਨਿਗਾਹਬਾਨੀ ਦੀ ਪੂਰੀ ਲੋੜ ਹੈ। ਉੱਥੇ ਡਿੱਗ ਪਏ ਜੀ, ਇੱਥੋਂ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਜੀ, ਇੱਥੋਂ ਦਰਿਆ ਦੀ ਪਾਣੀ ਡਾਊਨ ਹੋਣ ਕਰਕੇ ਥੱਲਿਓਂ ਵੱਢ ਵੱਢ ਕੇ ਦਰਿਆ ਨੇ ਜਿਹੜੀ ਆ ਇੱਥੋਂ ਸਾਰਾ ਹੀ ਬੰਨ ਦੇ ਲਾਗੇ ਆ ਗਿਆ ਜੀ। ਸਵੇਰ ਦੇ 5:30 ਦੇ ਸਾਰੀਆਂ ਸੰਗਤਾਂ ਇਲਾਕੇ ਦੀਆਂ ਸਾਧੂ ਜਨ ਸਾਰੇ ਮਹਾਤਮਾ ਇਕੱਤਰ ਹੋ ਗਏ, ਸਾਰੀਆਂ ਸੰਗਤਾਂ ਨਾਲ ਲੈ ਕੇ ਇੱਥੇ ਲੱਗੇ ਹੋਏ ਜੀ, ਰੁੱਖ ਵੱਢ ਵੱਢ ਸੁੱਟੇ ਆ ਜੀ। ਠੀਕ ਹੈ ਜੀ, ਹਾਂਜੀ ਹਾਂਜੀ। ਤੇ ਹੁਣ ਕਿੱਦਾਂ ਜੀ, ਠੀਕ ਹੈ ਜੀ ਕੰਮ? ਹਾਂਜੀ ਹੁਣ ਠੀਕ ਆ ਜੀ, ਰੁੱਖ ਵੱਢਣਾ ਥੋੜਾ ਬਹਾਵ ਦੇਖੋ ਜੀ, ਪੂਰੀ ਆਪ ਜੀ ਦਰਸ਼ਨ ਕਰੀ ਰਹੇ, ਪਰੇ ਨੂੰ ਹੋ ਗਿਆ ਜੀ। ਹਾਂਜੀ ਦੇਖਿਆ ਉਹਦਾ, ਵੈਸੇ ਦਰਿਆ ਦਾ ਪਰੇ ਨੂੰ ਰੁਝਾ ਕੇ ਲੈ ਗਿਆ ਜੀ। ਹਾਂਜੀ ਚਲੇ ਗਿਆ ਜੀ, ਥੋੜਾ ਹਲਦੀ ਪੈ ਗਿਆ। ਚਲੋ ਠੀਕ ਹੈ ਜੀ, ਇੱਥੇ ਲਾ ਕੇ ਨਾਲ ਬੋਰੇ ਭਰ ਕੇ ਤੇ ਸਤਿਗੁਰ ਦੀ ਹੋ ਗਈ। ਹਾਂਜੀ ਤਾਂ ਪ੍ਰੋਪਰ ਪ੍ਰਬੰਧ ਹੋ ਜਾਵੇ ਵਧੀਆ, ਕਿ ਨੋਚਣਾ ਚਾਹ ਬਹੁਤ ਵਧੀਆ ਜੀ। ਇਹ ਤਾਂ ਦਰਿਆ ਨੂੰ ਨੋਚਾਨਾ ਚਾਹ ਲੱਗਣੀ ਚਾਹੀਦੀ ਜ਼ਰੂਰ ਹੈ ਜੀ, ਲੱਗਣੀਆਂ ਚਾਹੀਦੀਆਂ ਸਭ ਤੋਂ ਵੱਡੀ ਗੱਲ। ਉਹ ਦੇਖੋ ਬਾਬਾ ਜੀ, ਆਪ ਜੀ ਦੇਖ ਰਹੇ ਆ ਜਿੰਨੀ ਵਿੱਚ ਉਹ ਬਰੇਤੀ ਆ, ਸਰਕਾਰ ਦੇ ਚਰਨਾਂ 'ਚ ਬੇਨਤੀ ਆ ਜੀ। ਹਾਂਜੀ ਚਰਨਾਂ 'ਚ ਬੇਨਤੀ ਕਹਿ ਸਕਦੀ ਜੀ, ਜਿਹੜੀ ਗੱਲ ਸਹੀ ਦੇਖੋ ਕਿੰਨਾ ਨੁਕਸਾਨ ਹੁੰਦਾ ਜੀ। ਇਹ ਸਾਰੀਆਂ ਚੱਕੀਆਂ ਜਾਣ ਵਿੱਚੋਂ ਉਹ ਅੱਗੇ ਪੁਲ ਦੇਖਦਾ ਜੀ, ਪੁਲ ਦੇ ਵਿਚਾਲੇ ਬਿਲਕੁਲ ਦੇਖੋ ਬਰੇਤੀ ਆ ਤੇ ਇਹ ਸਾਈਡਾਂ ਨੂੰ ਢਾਹ ਲੱਗਣੀ ਦਰਿਆ ਦੀ, ਠੀਕ ਨੀ ਜੀ? ਤੇ ਇਹਦੀ ਸਫਾਈ ਹੋ ਜਾਏ ਤੇ ਬੜੀ ਕਿਰਪਾ ਮਿਹਰਬਾਨੀ ਹੈ। ਚਲੋ ਵਾਹਿਗੁਰੂ ਕਿਰਪਾ ਕਰੇ ਜੀ, ਜ਼ਰੂਰ ਤੁਹਾਡਾ ਹਾਂਜੀ ਹਾਂਜੀ ਆਵਾਜ਼ ਜਾਊਗੀ ਅੱਗੇ। ਵਾਹਿਗੁਰੂ ਜੀ, ਕਿੰਨੇ ਕੁ ਵਜੇ ਢਾਹ ਲੱਗਣੀ ਸ਼ੁਰੂ ਹੋਈ ਹੈ? ਇਹ ਤਕਰੀਬਨ ਜੀ ਸਾਡੇ 3:15 ਸਾਡੇ ਘਰੇ ਫੋਨ ਗਿਆ ਤੇ ਆਉਂ ਦਰਿਆ ਨੂੰ ਢਾਹ ਲੱਗ ਗਈ ਆ। ਕਿੰਨੇ ਪਿੰਡ ਜਿੱਥੇ ਜਿੱਥੇ ਸਾਡੇ ਚੱਲ ਰਹੀ ਉਹਨਾਂ ਨੂੰ ਸੰਪਰਕ ਕੀਤਾ। ਚਲੋ ਦਿਨ ਚੜਿਆ, ਲੋਕ ਇਕੱਠੇ ਹੋਏ, ਸਫੈਦੇ ਜੋ ਵੀ ਟਰੈਕਟਰ ਜੋ ਵੀ ਕਿਸੇ ਦਾ ਹੱਥ ਆਇਆ ਉਹ ਲਿਆ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਗੁਰੂ ਦੀ ਕਿਰਪਾ ਹੋਈ ਹੈ। ਚਲੋ ਬਹੁਤ ਵਧੀਆ ਗੱਲ ਹੋ ਗਈ। ਹਾਂਜੀ ਤੇ ਹੁਣ ਤਕਰੀਬਨ ਪ੍ਰਸਿੱਧੀ ਕੰਟਰੋਲ ਵਿੱਚ ਲੱਗਦੀ ਹੈ। ਹਾਂਜੀ ਹੁਣ ਬਹੁਤ ਆਸ ਬੱਝ ਗਈ ਆ, ਦਰਿਆ ਦਾ ਮੁੱਖ ਉਧਰੋਂ ਪੱਲਾ ਪਾਸਾ ਢੋਣਾ ਸ਼ੁਰੂ ਕਰ ਲਿਆ ਉਹਨੇ, ਉਹਨੇ ਆਪਣਾ ਰਾਹ ਬਣਾਉਣਾ ਸ਼ੁਰੂ ਕਰ ਲਿਆ। ਮਹਾਂਪੁਰਸ਼ਾਂ ਨੇ ਵੀ ਮੈਨੂੰ ਨਾ ਤੜਕੇ ਫੋਨ ਆਇਆ ਜਦੋਂ ਗੁਰਦੁਆਰਾ ਸਾਹਿਬ ਦੇ ਲਾਗੇ ਪਿੰਡ ਧੂੰਦਾ ਆਇਆ, ਉੱਥੋਂ ਤੋਂ ਡਾਕਟਰ ਆ ਜੀ ਜੀ। ਮੈਂ ਕਿਹਾ ਸੱਜਣੋ ਵੀ ਇੱਕੋ ਇੱਕ ਫਾਰਮੂਲਾ ਆ ਵੀ ਸਫੈਦੇ ਕੰਢੇ 'ਤੇ ਹੈਗੇ ਆ ਤਾਂ ਤੁਸੀਂ ਉਹ 2-4 ਵੱਢ ਕੇ ਵਿੱਚ ਸਿੱਟੋ। ਉਦੋਂ ਮਗਰੋਂ ਫਿਰ ਯਾਰਾ ਉਰਾ ਲਿਆਣ ਕੇ ਇਹਨਾਂ ਨੇ ਕੀਤੇ ਆ। ਮਹਾਰਾਜ ਕਿਰਪਾ ਤੇ ਮੁਨੀ ਜੀ ਦੂਜੇ ਬਾਬੇ ਜੈ ਸਿੰਘ ਹੋਣੀ, ਹਾਂ ਉਹਨਾਂ ਨੇ ਆਪ ਫਿਰ ਸ਼ੁਰੂ ਕਰਤਾ ਕੰਮ। ਤਾਰ ਮਾੜੀ ਜੀ ਤਾਂ ਕੱਢ ਲਈਏ।